ਸੌਦਾ ਕੰਧਾਂ ਦੇ ਐਡਾ ਉੱਚਾ ਨਹੀਂ ਬੋਲਦੇ ਹੁੰਦੇ। ਅੱਗੇ ਵੱਧ ਚੌਧਰੀ ਤੇ ਪਿੱਛੇ ਵੱਧ ਵਸੂਲ ਗੱਲ ਹੈ। ਅੱਗੇ ਨਾ ਵਧੀ ਚੌਧਰੀ, ਇਹ ਮੇਰੀ ਭੈਣ। ਇਹ ਝੂਠ ਬੋਲਦੇ ਚੌਧਰੀ, ਮੈਂ ਬਸ਼ੀਰੇ ਦੀ ਭੈਣ ਆ, ਬਸ਼ੀਰੇ ਡਾਕੂ ਦੀ ਨਹੀਂ। ਇਸ ਡਾਕੂ ਦਾ ਮੂੰਹ ਦੌਲਤ ਨਾਲ ਬੰਦ ਕਰਕੇ ਇਹਦੀ ਸੁੱਤੀ ਹੋਈ ਜ਼ਰਾ ਤੇ ਚਾਂਦੀ ਦਾ ਕਫਨ ਪਾ ਕੇ ਇਹਦੇ ਸੋਨੇ ਦੀ ਕਬਰ ਸੁਆ ਦੇ। ਬਾਲੋ ਚੁੱਪ ਕਰ ਵੇ ਡਾਕੂਆ, ਜਿਹੜੀ ਅੱਗ ਤੂੰ ਲੋਕਾਂ ਦੇ ਘਰਾਂ ਚ ਲਾਉਂਦਾ ਰਿਹਾ ਉਹਦੇ ਛੋਲੇ ਅੱਜ ਤੇਰੇ ਆਪਣੇ ਘਰ ਤੱਕ ਕੱਪੜ ਗਏ ਨੇ ਤੇ ਤੜਫਣ ਕਿਉਂ ਲੱਗ ਪਏ? ਤੇ ਭੈਣ ਨੂੰ ਆਪਣੇ ਜੁਰਮਾਂ ਦੀ ਸੂਲੀ ਚੜਦਿਆਂ ਵੇਖ ਕੇ ਤੇਰਾ ਖੂਨ ਕਿਉਂ ਖੋਲਣ ਲੱਗ ਪਏ? ਅੱਗੇ ਹੋ ਚੌਧਰੀ, ਭੈਣਾਂ ਨੂੰ ਵੇਚਣ ਵਾਲੇ ਕਿਸੇ ਦਾ ਮਾਂ ਨਹੀਂ ਕਰ ਸਕਦੇ। ਭੈਣ ਨੂੰ ਕਿਉਂ ਮਾਰਨੇ ਬਦਮਾਸ਼ਾ? ਮਾਰ ਉਸ ਬਸ਼ੀਰੇ ਡਾਕੂ ਨੂੰ ਜਿਹਦਾ ਹੱਥ ਲੋਕਾਂ ਦੀਆਂ ਭੈਣਾਂ ਨੂੰ ਦੁਪੱਟੇ ਲਾਂਘਿਆ ਲਾਂਘਿਆ ਅੱਜ ਆਪਣੀ ਭੈਣ ਦੇ ਦੁਪੱਟੇ ਤੱਕ ਵੀ ਅੱਪੜ ਗਿਆ। ਬਸ ਕਰ ਮੇਰੀ ਭੈਣੇ, ਵੇ ਭੈਣ ਦਾ ਪਾਕ ਨਾ ਆਪਣੀ ਗੰਦੀ ਜ਼ੁਬਾਨ ਤੇ ਲਿਆਉਣ ਵਾਲਿਆ ਵਪਾਰੀਆ, ਵੇ ਭੈਣ ਦਾ ਖਿਆਲ ਤੈਨੂੰ ਉਦੋਂ ਕਿਉਂ ਨਹੀਂ ਸੀ ਆਇਆ ਜਦੋਂ ਆਪਣੀ ਗੈਰਤ ਦੀ ਲਾਸ਼ ਆਪਣੇ ਮੋਢਿਆਂ ਦੇ ਚੁੱਕੇ ਬੈਠਣ ਲਈ ਤੁਰ ਪਿਆ ਸੀ? ਸਾਡਾ ਕਾਗਜ਼ ਦੇ ਹਵਾਲੇ ਕੀਤਾ ਹੈ, ਤੂੰ ਸਾਹਮਣੇ ਖਲੋ ਕੇ ਤਮਾਸ਼ਾ ਵੇਖ। ਬੋਲੋ ਚੌਧਰੀ, ਇਹਦੇ ਮੂੰਹ ਤੇ ਉਹ ਕਾਲਖ ਮਲਦੇ ਜਿਹਨੂੰ ਪੰਜਾਬ ਦੇ ਪੰਜੇ ਦਰਿਆ ਵੀ ਮਿਲ ਕੇ ਨਾ ਤੋੜ ਸਕਣ। ਕਰਮਾ ਮਾਰਿਆ ਤੂੰ ਮੇਰੀ ਸੁੱਤੀ ਹੋਈ ਗੈਰਤ ਨੂੰ ਜਗਾ ਕੇ ਬਸ਼ੀਰੇ ਡਾਕੂ ਨੂੰ ਮਾਰਿਆ ਤੇ ਮੈਂ ਉਹਨੂੰ ਮੁਕਾਇਆ ਜਿਹਨੇ ਤੇਰੇ ਭਰਾ ਨੂੰ ਡਾਕੂ ਬਣਾਇਆ ਸੀ। ਮੈਨੂੰ ਮਾਫ਼ ਕਰ ਦੇ ਮੇਰੀਏ ਭੈਣੇ, ਮੈਨੂੰ ਮਾਫ਼ ਕਰ ਦੇ, ਮੈਨੂੰ ਮਾਫ਼ ਕਰ ਦੇ, ਤੈਨੂੰ ਮਾਫ਼ ਕਰ ਦਿਆ। ਅੱਗ ਤੇ ਖੂਨ ਦੇ ਹਨੇਰੀ ਚ ਲੱਭਾ ਪਹਿਲਾਂ ਮਾਫ਼ ਕਰ ਦਿਆ, ਲੁੱਟਿਆ ਹੋਇਆ ਇਨਸਾਨ ਦਾ ਇਨਸਾਫ ਹੋਇਆ ਤਾਂ ਪਹਿਲਾਂ ਮਾਫ਼ ਕਰ ਦਿਆ, ਨਹੀਂ ਗੱਲ ਮਾ ਤੈਨੂੰ ਆਪਣੇ ਇੱਕ ਇੱਕ ਗੁਨਾਹ ਦਾ ਇਨਸਾਫ ਦੇਵੇਗਾ। ਆਪਣੇ ਹੱਥ ਨਾਲ ਬਸ਼ੀਰੇ ਖੂਨ ਨੂੰ ਆਪਣੇ ਪੈਰਾਂ ਚ ਰੋੜ ਦੇ। ਆਪਣੇ ਭਰਾ ਦੇ ਨਾਲ ਲੱਗ ਲਵੇ ਮੇਰਾ।